ਸੱਜਣ ਮੰਡਿਆ ਦੇਈ ਸਿਸੇ ਉਤਾਰ ਨੈਣ ਮਹਿੰਜੇ ਤਰਸਦੇ ਕਦ ਪੱਸੀ ਦੀਦਾਰ ਨੈਣ ਮਹਿੰਜੇ ਤਰਸਦੇ ਕਦ ਪੱਸੀ ਦੀਦਾਰ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਜਿਸ ਪਾਸ ਬੈਠਿਆ ਸੋਈਆ ਸਭਨਾ ਦਾ ਵੇਸਾਹੁ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਵਾ ਵੱਡੇ ਵੱਡੇ ਰਾਜਨ ਅਰ ਭੁੰਮਨ ਤਾਕੀ ਤ੍ਰਿਸ਼ਨ ਨਾ ਬੂਝੀ ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨਾ ਸੂਝੀ ਵੱਡੇ ਵੱਡੇ ਰਾਜਨ ਅਰ ਭੁੰਮਨ ਤਾਕੀ ਤ੍ਰਿਸ਼ਨ ਨਾ ਬੂਝੀ ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨਾ ਸੂਝੀ ਦੇਖਿਆ ਮੈਂ ਕਿ ਨਹੀਂ ਤ੍ਰਿਪਤ ਨਾ ਪਾਈ ਜੋ ਪਾਵਕ ਈਦਨ ਨਹੀਂ ਤ੍ਰਾਪਾ ਬਿਨ ਹਰ ਕਹ ਅਗਾਈ ਰਹਾਉ ਦਿਨ ਦਿਨ ਕਰਤ ਭੋਜਨ ਬਹੁ ਬਿੰਜਨ ਤਾਕੀ ਮਿਟਾ ਨਾ ਭੁੱਖਾ ਉਦਮ ਕਰੈ ਸਵਾਨ ਕੀ ਨਿਆਈ ਚਾਰੇ ਕੁੰਟਾ ਕੁੱਖਾ ਕਾਮਵੰਤ ਕਾਮੀ ਬਹੁ ਨਾਰੀ ਪਰ ਗ੍ਰਹਿ ਜੋਹ ਨਾ ਚੁੱਕਾ ਦਿਨ ਪ੍ਰਤ ਕਰੈ ਪਛਤਾਪਾ ਸੋਗ ਲੋਭ ਮਹਿ ਸੁੱਕਾ ਹਰ ਹਰ ਨਾਮ ਅਪਾਰ ਅਮੁੱਲਾ ਅੰਮ੍ਰਿਤ ਏਕ ਨਿਧਾਨ ਸੁਖ ਸਹਜ ਆਨੰਦ ਸੰਤਨ ਕਾ ਨਾਨਕ ਗੁਰ ਤੇ ਜਨ ਹਰ ਹਰ ਨਾਮ ਅਪਾਰ ਅਮੁੱਲਾ ਅੰਮ੍ਰਿਤ ਏਕ ਨਿਧਾਨ ਸੁਖ ਸਹਜ ਆਨੰਦ ਸੰਤਨ ਕਾ
ਜਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਦਵਾਜੀ ਸਤਸੰਗ ਜੀ, ਆਪ ਤਨਤਾ ਦੇ ਯੋਗ ਹੋ, ਹਰ ਰੋਜ਼ ਦੀ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਕਰਨ ਉਪਰੰਤ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਤਥਾ ਦੇਸ਼ ਵਿਦੇਸ਼ਾਂ ਦੇ ਅੰਦਰ ਤਥਾ ਘਰਾਂ ਦੇ ਅੰਦਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਬੈਠੇ ਹੋ। ਦੀਨ ਦੁਨੀਆ ਦੇ ਮਾਲਕ ਜਗਤ ਜਲੰਧਰ ਦੇ ਰੱਖਿਅਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪ੍ਰਕਾਸ਼ਮਾਨ ਹੋ ਕੇ ਅੱਜ ਦਾ ਇਹ ਪਾਵਨ ਸ੍ਰੀ ਮੁਖਵਾਕ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਦੁਆਰਾ ਆਪਾਂ ਨੂੰ ਬਖਸ਼ਿਸ਼ ਕੀਤਾ ਹੈ। ਇਸ ਪਾਵਨ ਹੁਕਮਨਾਮੇ ਅੰਦਰ ਸਤਿਗੁਰੂ ਪਾਤਸ਼ਾਹ ਜੀ ਨੇ ਦਰਸਾਇਆ ਹੈ ਕਿ ਪਰਮਾਤਮਾ ਦੇ ਨਾਮ ਤੋਂ ਬਗੈਰ ਕਿਸੇ ਦੀ ਵੀ ਤ੍ਰਿਸ਼ਨਾ ਨਹੀਂ ਮਿਟ ਸਕਦੀ। ਕਿਉਂਕਿ ਤ੍ਰਿਸ਼ਨਾ ਨੂੰ ਇੱਕੋ ਹੀ ਇੱਕ ਬਰੇਕ ਹੈ ਨਾਮ ਦੀ। ਜੇ ਸਿਮਰਨ ਭਜਨ ਦੀ ਬਰੇਕ ਨਾ ਲਾਈਏ ਤੇ ਇਹ ਤ੍ਰਿਸ਼ਨਾ ਜਿਹੜੀ ਹੈ ਨਾ ਇਹ ਅੱਗੇ ਅੱਗੇ ਤੁਰੀ ਜਾਂਦੀ ਹੈ ਤੁਰੀ ਜਾਂਦੀ ਹੈ। ਮਨੁੱਖ ਨੂੰ ਸੰਤੋਖ ਨਹੀਂ ਆਉਂਦਾ, ਮਨੁੱਖ ਰੱਜਦਾ ਨਹੀਂ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਗੁਰੂ ਤੋਂ ਸਿਮਰਨ ਭਜਨ ਦੀ ਦਾਤ ਪ੍ਰਾਪਤ ਕਰਕੇ ਸਿਮਰਨ ਭਜਨ ਕੀਤਾ ਉਹ ਤ੍ਰਿਪਤ ਹੋ ਗਏ ਹਨ, ਉਹ ਰੱਜ ਗਏ ਹਨ।
पर सिमरन भजन तो बगैर संगत जी अराज किथे और किसे नु तृप्ति नहीं हुंदी। ये सतगुरां ने अज दे इस पावन हुक्मनामे अंदर श्री मुखवाक अंदर विचार दर्शाए हन। आओ मन बिरतियां नु एकाग्र करके सर्वन करना करिए जी। सतनाम श्री वाहे गुरु साहेब जी तनासरी महला पंजवा। राग तनासरी विच सतगुरु पंजवे पातशाह जी का उचारण किया होया। ए पावन शब्द श्री गुरु ग्रंथ साहिब जी दे अंग 672 ते सुभाए मान है। वड्डे वड्डे राजन अर भुमन हजूर कहंदे ने वड्डे वड्डे राजन अर भुमन वड्डे वड्डे राजे जिन्हां दे कोल बहुत वड्डे वड्डे अराज हन जिन्हां दे कोल बहुत वड्डी सेना है। सतगुरु जी कहंदे ने इस विद्या करके माया करके उन्हां नूं भी तृप्ति नहीं हुई। वो भी दूजियां दे देशां वल्ले झाकदे ने कि इन्हां दे देश ते असी किवें कब्जा कर सकते हाँ। कई तरह के हथ कंडे वो वरतते ने भी किवें ना किवें आ भी देश असी जित लईए आ भी जित लईए पर उन्हां नूं तृप्ति नहीं हुंदी। जिवें सागीकारा ने जिक्र किया है एक बारी सिकंदर जेड़ा है वो वक वक मुल्कां नूं जितता होया। जदों हिंदुस्तान दे विच आया एक फकीर रेते विच लेटिया होया सी। उन्हें उन्हूं पुछया भी किधर आया है। कहन लगा देश जितन वास्ते आया हां। कहन लगा इनू जित के फिर की करेगा। कहंदा फिर होर जितांगा होर जितांगा। फकीर सवाल करी गया राजा उत्तर दे गया। आखिर जाके उन्हें कहा कि सारे देशों नूं जित करके मैं सुख प्राप्त करांगा सुख की नींद सवांगा। फकीर हत्थ ते हत्थ मार के हस पिया कहण लगा वेख तू इन्ने पापड़ वेल के सुख की आस रखदा है पता नहीं कोई तेरे तो तगड़ा तेनू अगों मिल पिया
तैनू सुख की प्राप्ति होनी कि नहीं होनी, पर मैं सुखी हां। जो सुख प्रभ गोबिंद की सेवा सो सुख राज न लहिए। जेड़ा सुख परमात्मा दे सिमरन विच्चों प्राप्त हुंदा है, संगत जी ओ राज भाग प्राप्त करके राजयां महाराजयां नूं सुख दी प्राप्ति नहीं हुंदी, उन्हां नूं ते चिंता लगी रहिंदी है, नींद नहीं आउंदी, कई नींद दियां गोलियां खा के सौंदे ने, कई नींद दे टीके लवा लवा के सौंदे ने, उन्हां नूं नींद नहीं आउंदी। सतगुरु कलगीधर पातशाह जी ने जिक्र किया है, बड़े बड़े राजे, बड़े बड़े जेडे राजे ने ना, दावत फिरत देश, वो एक दूजे दे देश नू अपने अधीन करदे फिरदे हन। बड़े बड़े राजे के दर्ब को दौलत है, अते जेडे बड़े बड़े राजे महाराजे ने कई उन्हां दे हंकार नू अगे दलमल सुटदे ने, पर तृष्णा नहीं मिटदी। वड्डे तो वड्डे राजे महाराजे होण, उन्हां दी तृष्णा नहीं मिटदी। वड्डे तो वड्डे जिमीदार होण, सच्चे पातशाह जी कहिंदे उन्हां दी वी भाई भुख नहीं मिटदी, वो भी एक दूजे दियां वट्टां छांगी जांदे ने, वो वट्टां वढ़ वढ़ के ना ते आपदी वट गाह करी जांदे ने, चार गिट्टां होर पैली नाल मिल जावे। पर हजूर कहिंदे जिन्हां दे कोल हजारा किले जमीन है ना, भुख उन्हां दी भी नहीं मिटी, ते जिहदे कोल एक दो कनाला ने उहदे कोल उही भुख की मिटणी है जी। वड्डे वड्डे राजे राज भाग प्राप्त करके भी नहीं रजे, वड्डे वड्डे जिमीदार हजारा किल्यां दे मालक हजारा किले जमीन प्राप्त करके भी नहीं रजे। सतगुरु जी कहिंदे उन्हां नूं इतना गुमान हुंदा है, हंकार हुंदा है, हमरी भूम कौन काले पैर, साडी धरती विच साडी पैलियां विच कौन पैर रखेगा, असीं लत्तां बढ़ देंगे जिहड़ा पैर पावेगा। पर हजूर कहिंदे तृप्ति नहीं, हजारा किल्यां दे मालक बन के भी वो भुखों भुखों करदे हन। भुगत भूख भुखना, पदार्थां दे भोग भोगी जांदे ने फिर भी भुखों भुखों करी जांदे ने, उन्हां नूं रज नहीं आउंदा। ताकि त्रिशन ना बुझी, सच्चे पातशाह जी कहिंदे उन्हां वड्डे वड्डे राजयां दी वड्डे वड्डे जिमीदारां दी भाई त्रिशना जिहड़ी है ना ਉਹ ਮਿਟੀ ਨਹੀਂ। ਲਪਟ ਰਹੇ ਮਾਇਆ ਰੰਗ ਮਾਤੇ, ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਜ਼ਿਕਰ ਕੀਤਾ, ਹਜ਼ੂਰ ਕਹਿੰਦੇ ਨੇ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਜਿਹੜੀ ਤ੍ਰਿਸ਼ਨਾ ਹੈ ਨਾ
ਇਹ ਕਿਸੇ ਵਿਰਲੇ ਦੀ ਹੀ ਮਿੱਟੀ ਹੈ। ਸਤਿਗੁਰੂ ਜੀ ਕਹਿੰਦੇ ਨੇ ਲੱਖਾਂ ਕਰੋੜਾਂ ਜੋੜ ਕਰਕੇ ਵੀ ਨਾ ਇਹ ਤ੍ਰਿਸ਼ਨਾ ਮਿੜਦੀ ਨਹੀਂ, ਅੱਗੇ ਹੀ ਅੱਗੇ ਤੁਰੀ ਜਾਂਦੀ ਹੈ। ਸੰਗਤ ਜੀ ਇਹਨੂੰ ਵੀ ਬਰੇਕ ਲਾਉਣੀ ਪੈਂਦੀ ਹੈ, ਸਿਮਰਨ ਭਜਨ ਕਰਕੇ ਸੰਤੋਖੀ ਹੋਣਾ, ਫਿਰ ਹੀ ਇਹ ਤ੍ਰਿਸ਼ਨਾ ਤੋਂ ਛੁਟਕਾਰਾ ਮਿਲਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਤ੍ਰਿਸ਼ਨਾ ਕਿਸੇ ਵਿਰਲੇ ਦੀ ਮਿਟਦੀ ਹੈ ਜਿਨ੍ਹਾਂ ਤੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰ ਦੇਵੇ। ਸਤਿਗੁਰੂ ਜੀ ਅੱਗੇ ਉਦਾਹਰਣ ਦਿੰਦੇ ਨੇ, ਲਪਟ ਰਹੇ ਮਾਇਆ ਰੰਗ ਮਾਤੇ, ਮਾਇਆ ਦੇ ਕੌਤਕਾਂ ਵਿੱਚ ਉਹ ਲਿਪਟ ਰਹੇ ਹਨ। ਲੋਚਨ ਕਸ਼ੂ ਨਾ ਸੂਝੀ, ਪਰ ਉਹਨਾਂ ਨੂੰ ਅੱਖਾਂ ਦੇ ਨਾਲ ਕੁਝ ਵੀ ਸੁੱਝਦਾ ਨਹੀਂ, ਦਿਸਦਾ ਨਹੀਂ ਕਿ ਰਾਵਣ ਵਰਗੇ ਰਾਜੇ ਜਿਹੜੇ ਲੰਕਾ ਦੇ ਛਤਰਪਤੀ ਸੀ ਉਹ ਵੀ ਇਸ ਸੰਸਾਰ ਤੋਂ ਤੁਰ ਗਏ, ਔਰ ਵੱਡੇ ਵੱਡੇ ਰਾਜੇ ਇੱਥੇ ਆਏ, ਰਾਜ ਭਾਗ ਭੋਗ ਕੇ ਆਖਰ ਮਿੱਟੀ ਵਿੱਚ ਮਿਲ ਗਏ। ਇਸ ਪਾਸੇ ਉਹਨਾਂ ਨੇ ਕਦੇ ਖਿਆਲ ਨਹੀਂ ਕੀਤਾ। ਵੱਡੇ ਵੱਡੇ ਜ਼ਿਮੀਦਾਰ ਆਏ ਉਹ ਵੀ ਤੁਰ ਗਏ, ਪਰ ਨਾ ਤਾਂ ਕੋਈ ਰਾਜਾ ਰਾਜ ਭਾਗ ਆਪਣੇ ਨਾਲ ਖੜ ਸਕਿਆ ਹੈ, ਨਾ ਕੋਈ ਹਜ਼ਾਰਾਂ ਕਿੱਲਿਆਂ ਦਾ ਮਾਲਕ ਜ਼ਿਮੀਦਾਰ ਜ਼ਮੀਨ ਚੁੱਕ ਹੀ ਨਾਲ ਲੈ ਕੇ ਗਿਆ। ਪਰ ਹਜ਼ੂਰ ਕਹਿੰਦੇ ਨੇ ਲੋਚਨ ਕਛੂ ਨਾ ਸੂਝੀ, ਇਹਨਾਂ ਅੱਖਾਂ ਨਾਲ ਇਸ ਜੀਵ ਨੂੰ ਕੋਈ ਸੁੱਝਦਾ ਨਹੀਂ। ਕਿਉਂ ਨਹੀਂ ਸੁੱਝਦਾ, ਕਿਉਂ ਨਹੀਂ ਦਿਸਦਾ? ਹਜ਼ੂਰ ਕਹਿੰਦੇ ਅਗਿਆਨਤਾ ਦਾ ਹਨੇਰਾ ਹੈ, ਅਗਿਆਨਤਾ ਦੇ ਹਨੇਰੇ ਕਰਕੇ ਹੀ ਇਹਨੂੰ ਕੁਛ ਦਿਸਦਾ ਨਹੀਂ। ਨਹੀਂ ਤ੍ਰਿਪਤ ਨਾ ਪਾਈ, ਸੱਚੇ ਪਾਤਸ਼ਾਹ ਜੀ ਕਹਿੰਦੇ ਮਾਇਆ ਕਰਕੇ, ਮੈਂ ਆਪ ਕੀ ਪਦਾਰਥਾਂ ਕਰਕੇ ਕਿਸੇ ਨੂੰ ਤ੍ਰਿਪਤੀ ਦੀ ਆਤ ਪ੍ਰਾਪਤ ਨਹੀਂ ਹੁੰਦੀ, ਕਿਸੇ ਨੂੰ ਤ੍ਰਿਪਤੀ ਨਹੀਂ ਹੁੰਦੀ, ਕੋਈ ਵੀ ਰੱਜਦਾ ਨਹੀਂ। ਹਰੇਕ ਬੰਦਾ ਜਦੋਂ ਬਾਜ਼ਾਰ ਵਿੱਚ ਵੀ ਲੰਘਦਾ ਹੈ ਨਾ, ਤੇ ਉੱਥੇ ਵਨ ਸੁਵੰਨੇ ਮਿਆਵ ਕੀ ਪਦਾਰਥ ਚੀਜ਼ਾਂ ਵੇਖਦਾ ਹੈ ਤੇ ਉਹਦਾ ਜੀ ਲੁਭਦਾ ਹੈ ਕਿ ਮੈਂ ਆਹ ਵੀ ਲੈ ਲਵਾਂ, ਆਹ ਵੀ ਲੈ ਲਵਾਂ, ਆਹ ਵੀ ਲੈ ਲਵਾਂ। ਜੀ ਤੇ ਕਰਦਾ ਵੀ ਸਾਰਾ ਬਾਜ਼ਾਰ ਖਰੀਦ ਕੇ ਘਰ ਲੈ ਆਈਏ, ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਵੀ ਤ੍ਰਿਪਤੀ ਨਹੀਂ, ਮਨ ਤ੍ਰਿਪਤ ਨਹੀਂ ਹੁੰਦਾ, ਕਿਉਂਕਿ ਇਹਨਾਂ ਮਿਆਵ ਕੀ ਪਦਾਰਥਾਂ ਕਰਕੇ ਕਦੇ ਵੀ ਬੰਦਾ ਰੱਜਦਾ ਨਹੀਂ। ਜੋ ਪਾਵਕ ਇਦਨ ਨਹੀਂ ਤ੍ਰਾਪਾ, ਸੱਚੇ ਪਾਤਸ਼ਾਹ ਜੀ ਕਹਿੰਦੇ ਜਿਵੇਂ ਪਾਵਕ ਅੱਗ ਜਿਹੜੀ ਹੈ ਨਾ, ਇੰਧਣ ਨਾਮ ਲੱਕੜਾਂ ਦਾ ਹੈ ਸੰਗਤ ਜੀ, ਇਹ ਲੱਕੜਾਂ ਕਰਕੇ ਨਹੀਂ ਰੱਜਦੀ, ਮਣਾ ਮੂੰਹੀ ਲੱਕੜ ਅੱਗ ਵਿੱਚ ਬਾਲੀ ਜਾਈਏ ਤੇ ਇਹ ਅੱਗ ਜਿਹੜੀ ਹੈ ਨਾ, ਇਹਨੇ ਕਦੇ ਨਹੀਂ ਆਖਿਆ ਵੀ ਮੈਂ ਹੁਣ ਤ੍ਰਿਪਤ ਹੋ ਗਈ ਹਾਂ ਤੇ ਤੁਸੀਂ ਹੋਰ ਲੱਕੜ ਨਾ ਬਾਲੋ, ਕਦੇ ਨਹੀਂ ਆਖਿਆ। ਸਤਿਗੁਰੂ ਜੀ ਕਹਿੰਦੇ ਨੇ ਮੜਾ ਮੂੰਹੀ ਲੱਕੜ ਅੱਗ ਵਿੱਚ ਪਾ ਦਈਏ, ਅੱਗ ਉਹਨੂੰ ਸਾੜ ਕੇ ਸਵਾਹ ਕਰੀ ਜਾਂਦੀ ਹੈ,
पर अग नू तृप्ति नहीं। बिन हर कह अगाई। इस तरह हजूर कहंदे ने हरि परमेश्वर दे सिमरन भजन तो बगैर कोई किवें रज सकदा है, किसे नू तृप्ति नहीं। जे तृप्ति है ते ओ नाम जपण वालिआं नू है, सिमरन भजन करन वालिआं नू है। संगत जी, जेड़े अट्ठे पैर वाहगुरु दे सिमरन विच रत्ते रहिंदे ने उहनां नू तृप्ति है। ओ कदे भी किसे तो मंगदे नहीं, भुखो भुखो नहीं करदे, ये उन्हां दी निशानी है। भावे उन्हां नू किन्ने दिन भी फाके कटने पैण, भुखे रहना पवे, पर उन्हां कदे किसे नू नहीं कहा कि मैं भुखा हाँ, मैनू भोजन दिओ। वो तृप्त हन। जिवें भाई मरदाना जी कई बार गुरु नानक देव जी नू कह दिंदे, महाराज तुहानू तां भुख नहीं लगदी, तुसीं तां नाम करके तृप्त हो, पर मैनू तां दुनियावी भोजन की भुख लगती है ना जी। सतगुरु जी कहिंदे जिन्हां दे अंदर नाम वस गया भाई उह तृप्त हो गए हन। पर हरी नाम तो बिना किसी नूं भी रज नहीं। रहाओ विश्राम दे के हजूर फरमाउंदे हन। दिन दिन करत भोजन बहु बिंजन। हजूर कहंदे ने मनुख दिन प्रति दिन हर रोज बहुत ही स्वादले भोजन छगड़े करता है। ताकि मिटाना भुखा। पर हजूर कहंदे मनुख की भुख नहीं मिटदी। सवेरे उठता है, चाह पींदा है, चाह दे नाल कोई ना कोई मिट्टा भी लेंदा है। संगत जी फिर प्रचादा चगदा है, डेढ़ दो बजे फिर भोजन चगदा है, रात नू फिर चगदा है, सारा दिन कोई ना कोई चगी जांदा है। सतगुरु जी कहंदे दिन प्रत दिन हर रोज बहुत स्वादीक मिट्टे मिट्टे भोजन छकदा है, पर मनुख की भुख नहीं मिटदी। रोज खांदा है, सवेरे फिर भुख लग जांदी है, भुख नहीं मिटदी। उदम करा सुहान की न्याई। सच्चे पातशाह जी कहंदे ने उदम करता है। सवान आम कुत्ते दा है संगत जी, जिवें कुत्ता घरां घरां विच फिरदा है ना, भी किसे ना किसे घर विचों मैनू टुक मिल जावे, रोटी मिल जावे, बुरकी मिल जावे। सच्चे पातशाह जी कहंदे इस तरह ਇਹ ਜੀਵ ਵੀ ਸੋ ਇਹਨਾਂ ਪਦਾਰਥਾਂ ਦੀ ਖਾਤਰ ਉਦਮ ਕਰਦਾ ਹੈ, ਤੁਰਿਆ ਹੀ ਫਿਰਦਾ ਰਹਿੰਦਾ ਹੈ। ਚਾਰ ਕੁੰਟਾ ਕੁਖਾ। ਚਾਰ ਕੁੰਟਾਂ ਦੇ ਵਿੱਚ ਸੰਗਤ ਜੀ ਭਾਲਦਾ ਰਹਿੰਦਾ ਹੈ। ਕਾਮਵੰਤ ਕਾਮੀ ਬਹੁ ਨਾਰੀ। सच्चे पातशाह जी कहंदे जेड़ा कामी पुरुष है ना, उहदे घर भावे बहुत ही सुंदर स्त्री होवे, उहदी घरवाली भावे बहुत सुंदर सोहनी सुनखी होवे, पर गृह जो ना चुका।
ਪਰ ਹਜ਼ੂਰ ਕਹਿੰਦੇ ਉਹਨੂੰ ਵੀ ਤ੍ਰਿਪਤੀ ਨਹੀਂ। ਘਰਵਾਲੀ ਅਤਿਅੰਤ ਸੁੰਦਰ ਹੈ, ਮਨ ਨੂੰ ਮੋੜ ਵਾਲੀ ਹੈ, ਪਰ ਫਿਰ ਵੀ ਤ੍ਰਿਪਤੀ ਨਹੀਂ। ਫਿਰ ਕੀ ਕਰਦਾ? ਪਰਗ੍ਰਹਿ ਜੋ ਨਾ ਚੁੱਕੇ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਪਰਾਏ ਘਰਾਂ ਨੂੰ ਤੱਕੜ ਵੱਲੋਂ ਨਹੀਂ ਹਟਦਾ, ਅਥਵਾ ਪਰ ਔਰਤਾਂ ਨੂੰ ਤੱਕੜ ਵੱਲੋਂ ਨਹੀਂ ਹਟਦਾ। ਕਈ ਵਾਰ ਤੇ ਸੰਗਤ ਵਿੱਚ ਬੈਠਾ ਵੀ ਪਰਾਈ ਔਰਤਾਂ ਨੂੰ ਤੱਕੀ ਜਾਂਦਾ, ਇਹੋ ਜਿਹੀ ਹਾਲਤ ਹੋ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਘਰ ਦੀ ਭਾਵੇਂ ਕਿੱਡੀ ਸੁੰਦਰ ਹੋਵੇ ਫਿਰ ਵੀ ਰੱਜ ਨਹੀਂ, ਪਰ ਪਰਾਏ ਘਰਾਂ ਲਈ ਪਰ ਔਰਤਾਂ ਨੂੰ ਵੇਖਣ ਵੱਲੋਂ ਹਟਦਾ ਨਹੀਂ। ਤਾਂ ਹੀ ਸਤਿਗੁਰਾਂ ਨੇ ਗੁਰਸਿੱਖਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਹੈ, ਵੇਖ ਪਰਾਈਆਂ ਚੰਗੀਆਂ ਬਾਵਾਂ ਭੈਣਾਂ ਧੀਆਂ ਜਾਣੇ, ਪਰ ਔਰਤਾਂ ਨੂੰ ਵੇਖ ਕੇ ਮਾਤਾਵਾਂ ਭੈਣਾਂ ਤੇ ਧੀਆਂ ਸਮਝਣਾ ਹੈ। ਕਿਉਂਕਿ ਜਦੋਂ ਅਸੀਂ ਸਤਿਗੁਰਾਂ ਦੇ ਇਸ ਪਾਵਨ ਉਪਦੇਸ਼ ਤੇ ਧਾਰਨੀ ਹੋਵਾਂਗੇ ਨਾ, ਫਿਰ ਸਾਡੀਆਂ ਇਹਨਾਂ ਅੱਖਾਂ ਨੂੰ ਵੀ ਸੰਤੋਖ ਪ੍ਰਾਪਤ ਹੋਵੇਗਾ। ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਵਖਾਣੇ। ਜਿਸ ਔਰਤ ਨਾਲ ਆਨੰਦ ਕਾਰਜ ਹੋਇਆ ਹੈ ਉਹਨੂੰ ਆਪਣੀ ਅਰਧੰਗੀ ਆਪਣੀ ਔਰਤ ਜਾਣੇ। ਸਤਿਗੁਰੂ ਜੀ ਕਹਿੰਦੇ ਉਹਦੇ ਨਾਲ ਰਾਤ ਦਿਨ ਨਿਹ ਕਰ, ਪਿਆਰ ਕਰ, ਪਰ ਪਰਾਈਆਂ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਜਾਣ। ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਇਉਂ ਨਾਮ ਸਿਮਰਨ ਕਰਦਾ ਹੈ, ਗੁਰੂ ਕੀ ਮਰਜ਼ਾਦਾ ਅਨੁਸਾਰ ਚੱਲਦਾ ਹੈ, ਭਾਈ ਉਹ ਆਪਣੇ ਜੀਵਨ ਵਿੱਚ ਪਰਪੱਕ ਹੈ। ਪਰ ਜੇ ਘਰ ਵਿੱਚ ਬਹੁਤ ਸੁੰਦਰ ਨਾਰੀ ਵੀ ਹੈ ਤੇ ਉਹਨੂੰ ਛੱਡ ਕੇ ਤੇ ਪਰਾਏ ਘਰਾਂ ਦੇ ਵਿੱਚ ਖੇ ਖਾਈ ਜਾਂਦਾ ਹੈ, ਉਹਦਾ ਕਾਹਦਾ ਜੀਵਨ? ਉਹ ਤਾਂ ਇਉਂ ਹੈ ਜਿਵੇਂ ਹਜ਼ੂਰ ਨੇ ਜ਼ਿਕਰ ਕੀਤਾ ਨਾ ਕਿ ਪਰਾਏ ਘਰਾਂ ਦੇ ਵਿੱਚ ਜਾਣਾ, ਬਿਸਈਅਰ ਦੇ ਨਾਲ ਖੇਡਣਾ ਇੱਕ ਗੱਲ ਹੈ, ਬਹੁਤ ਵਿਉਹ ਭਰੇ ਸੱਪ ਦੇ ਨਾਲ ਖੇਡਣਾ ਤੇ ਪਰਾਏ ਘਰਾਂ ਵਿੱਚ ਜਾਣਾ ਇੱਕ ਗੱਲ ਹੈ। ਸਤਿਗੁਰੂ ਜੀ ਕਹਿੰਦੇ ਪਰ ਘਰ ਜਾਈਏ ਨਾ ਲਹੀਏ ਪੰਗਾ। ਪਰਾਏ ਘਰਾਂ ਵਿੱਚ ਜਾ ਕਰਕੇ ਨਾ ਕਦੇ ਵੀ ਧੀਆਂ ਭੈਣਾਂ ਨੂੰ ਮਾੜੀ ਨਿਗਾਹ ਨਾਲ ਨਹੀਂ ਤੱਕਣਾ ਚਾਹੀਦਾ। ਦਿਨ ਪ੍ਰਾਤ ਕਰੈ ਕਰੈ ਪਛਤਾਪੈ। ਪਰ ਹਜ਼ੂਰ ਕਹਿੰਦੇ ਨੇ ਉਹ ਜਿਹੜਾ ਕਾਮੀ ਪੁਰਸ਼ ਹੈ ਨਾ, ਉਹ ਦਿਨ ਪ੍ਰਾਤ ਕਰੈ ਕਰੈ ਪਛਤਾਪੈ, ਦਿਨ ਪ੍ਰਾਤ ਰੋਜ਼ਾਨਾ ਹੀ ਵਿਕਾਰ ਕਰਦਾ ਹੈ ਤੇ ਵਿਕਾਰ ਕਰ ਕਰਕੇ ਫਿਰ ਪਛਤਾਉਂਦਾ ਵੀ ਹੈ, ਮੂਰਖਾ ਅੱਜ ਤੂੰ ਮਾੜਾ ਕੰਮ ਕੀਤਾ ਹੈ। ਉਹਦੇ ਅੰਦਰ ਪਛਤਾਵਾ ਵੀ ਪੈਦਾ ਹੁੰਦਾ ਹੈ, ਪਰ ਪਛਤਾਉਣ ਦੇ ਬਾਅਦ ਬਾਵਜੂਦ ਵੀ ਫਿਰ ਉਹ ਅਗਲੇ ਦਿਨ ਤਿਆਰੀ ਕਰ ਲੈਂਦਾ, ਫਿਰ ਪਰਾਏ ਘਰਾਂ ਵੱਲੇ ਜਿਉਂਦਾ ਹੈ, ਤੱਕਦਾ ਹੈ, ਵੇਖਦਾ ਹੈ, ਕੁਕਰਮ ਕਰਦਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਦਿਨ ਪ੍ਰਾਤ ਰੋਜ਼ਾਨਾ ਹੀ ਕਰਦਾ ਹੈ ਤੇ ਐਸੇ ਵਿਕਾਰਾਂ ਨੂੰ ਕਰ ਕਰਕੇ ਪਛਤਾਉਂਦਾ ਹੈ। ਸੋਗ ਲੋਭ ਮਹਿ ਸ਼ੁਕਾ। ਸੱਚੇ ਪਾਤਸ਼ਾਹ ਜੀ ਕਹਿੰਦੇ ਇੱਕ ਤਾਂ ਗਮੀ ਅੰਦਰ, ਇੱਕ ਲੋਭ ਦੇ ਅੰਦਰ ਇਹ ਸੁੱਕਦਾ ਹੈ। ਸੰਗਤ ਜੀ,
ਦਸਮ ਪਾਤਸ਼ਾਹ ਜੀ ਨੇ ਨਾ ਇੱਕ ਦਸਮ ਗ੍ਰੰਥ ਦੇ ਵਿੱਚ ਸਾਖੀ ਲਿਖੀ ਹੈ। ਇਹ ਤਾਂ ਬੜੀ ਵਿਸਤਾਰ ਸਹਿਤ ਹੈ, ਪਰ ਮੈਂ ਟੂਕ ਮਾਤਰ ਆਪ ਜੀ ਨੂੰ ਦੱਸਾਂ। ਇੱਕ ਮਨੁੱਖ ਰਾਜੇ ਦੀ ਨੌਜਵਾਨ ਸੁੰਦਰ ਕੁਮਾਰੀ ਤੇ ਮੋਹਿਤ ਹੋ ਗਿਆ। ਅੱਟੇ ਪੈਰ ਉਹਨੂੰ ਆਪਣੇ ਧਿਆਨ ਵਿੱਚ ਰੱਖਦਾ ਹੈ। ਵਿਕਾਰੀ ਪੁਰਖ ਜਿਹੜਾ ਹੈ ਨਾ, ਉਹ ਕਈ ਵਾਰ ਜਿਹੜੀ ਔਰਤ ਨੂੰ ਵੇਖ ਲਵੇ ਨਾ ਜੀ, ਉਹਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦਾ, ਫਿਰ ਅੱਟੇ ਪੈਰ ਆਪਣੀ ਅੱਖਾਂ ਤੋਂ ਪਾਸੇ ਨਹੀਂ ਕਰਦਾ। ਇਹ ਉਹਦੀ ਨਿਸ਼ਾਨੀ ਹੈ। ਉਹ ਆਪਣੇ ਧਿਆਨ ਵਿੱਚ ਰੱਖਦਾ ਤੇ ਹਜ਼ੂਰ ਕਹਿੰਦੇ ਨੇ ਸੁੱਕਦਾ ਜਾਂਦਾ, ਸੁੱਕਦਾ ਜਾਂਦਾ, ਖਾਂਦਾ ਪੀਂਦਾ ਵੀ ਹੈ, ਸੁੱਕਦਾ ਜਾਂਦਾ। ਇੱਕ ਦਿਨ ਉਹਦੀ ਘਰਦੀ ਨੇ ਪੁੱਛਿਆ ਵੀ ਤੈਨੂੰ ਕੀ ਹੋਇਆ, ਹੁਣ ਸ਼ਰਮ ਦਾ ਮਾਰਿਆ ਦੱਸੇ ਕੀ। ਆਖਰ ਉਹਨੇ ਕਿਹਾ ਕਿ ਤੂੰ ਦੱਸ, ਤੂੰ ਰੋਟੀਆਂ ਵੀ ਚੰਗੀਆਂ ਖਾਂਦਾ ਹੈ, ਖੁਰਾਕ ਵੀ ਚੰਗੀ ਖਾਂਦਾ ਹੈ, ਤੇ ਖਾਂਦਾ ਪੀਂਦਾ ਤੂੰ ਸੁੱਕਦਾ ਜਾਂਦਾ ਹੈ, ਕੀ ਹੋਇਆ ਤੈਨੂੰ, ਮੈਂ ਤੇਰੀ ਦੁਆ ਦੁਆਰੀ ਕਰਾਂ, ਦੱਸ। ਫਿਰ ਉਹਨੇ ਦੱਸਿਆ ਵੀ ਆਹ ਕਾਰਨ ਹੈ। ਸਤਿਗੁਰੂ ਜੀ ਕਹਿੰਦੇ ਨੇ ਐਸੇ ਵਿਕਾਰਾਂ ਨੂੰ ਭੋਗਦਾ ਵੀ ਹੈ, ਔਰ ਐਸਾ ਵਿਕਾਰੀ ਪੁਰਖ ਜਿਹੜਾ ਨਾ, ਉਹ ਗਮੀ ਦੇ ਅੰਦਰ ਤੇ ਲੋਭ ਦੇ ਅੰਦਰ ਸੁੱਕਦਾ ਹੀ ਜਾਂਦਾ। ਹਰ ਹਰ ਨਾਮ ਅਪਾਰ ਅਮੁੱਲਾ, ਹਰੇ ਭਰੇ ਕਰਨ ਵਾਲੇ ਹਰੀ ਪਰਮੇਸ਼ਰ ਦਾ ਨਾਮ ਪ੍ਰਕਿਰਤੀ ਤੋਂ ਅਪਾਰ ਹੈ, ਰਹਿਤ ਹੈ, ਅਮੋਲਾ ਅਮੋਲਕ। ਅੰਮ੍ਰਿਤ ਏਕ ਨਿਧਾਨਾ, ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਇੱਕ ਅੰਮ੍ਰਿਤ ਦਾ ਖਜ਼ਾਨਾ ਹੈ ਪਰਮੇਸ਼ਰ ਦਾ ਨਾਮ। ਸੁਖ ਸਹਿਜ ਆਨੰਦ ਸੰਤਨ ਕਾ, ਬੇਨਤੀ ਕੀਤੀ ਮਹਾਰਾਜ ਤ੍ਰਿਪਤੀ ਕਿਹਨੂੰ ਹੈ, ਰੱਜਿਆ ਕੌਣ ਹੈ, ਤੇ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਸੁਖ ਸਹਿਜ ਆਨੰਦ ਸੰਤਨ ਕੈ। ਸੰਤਾਂ ਦੇ ਹਿਰਦੇ ਅੰਦਰ ਆਤਮਕ ਸੁਖ ਹੈ, ਸਹਿਜ ਅਡੋਲਤਾ ਹੈ, ਗਿਆਨ ਹੈ ਅਤੇ ਆਨੰਦ ਹੈ ਪਰਮੇਸ਼ਰ ਦੇ ਨਾਮ ਕਰਕੇ। ਦੁਨਿਆਵੀ ਪਦਾਰਥਾਂ ਕਰਕੇ ਇਹ ਵਸਤੂਆਂ ਪ੍ਰਾਪਤ ਨਹੀਂ ਹੁੰਦੀਆਂ, ਨਾ ਸਹਿਜ ਹੀ ਆਉਂਦਾ ਹੈ, ਨਾ ਬੰਦਾ ਸੁਖੀ ਹੁੰਦਾ ਹੈ, ਨਾ ਹੀ ਆਨੰਦ ਦੇ ਸਹਿਤ ਹੈ। ਸਤਿਗੁਰੂ ਜੀ ਕਹਿੰਦੇ ਸਿਮਰਨ ਭਜਨ ਕਰਕੇ ਉਹਨਾਂ ਸੰਤਾਂ ਦੇ ਹਿਰਦੇ ਅੰਦਰ ਆਤਮਕ ਸੁਖ ਹੈ, ਅਡੋਲਤਾ ਹੈ ਤੇ ਆਨੰਦ ਹੈ। ਨਾਨਕ ਗੁਰ ਤੇ ਜਾਨਾ, ਮਹਾਰਾਜ ਉਹਨਾਂ ਨੂੰ ਇਹ ਵਸਤੂਆਂ ਕਿਵੇਂ ਪ੍ਰਾਪਤ ਹੋਈਆਂ ਤੇ ਹਜ਼ੂਰ ਕਥਨ ਕਰਦੇ ਨੇ ਭਾਈ ਉਹਨਾਂ ਨੇ ਗੁਰੂ ਤੋਂ ਉਪਦੇਸ਼ ਲੈ ਕੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਜਾਣ ਲਿਆ ਹੈ। ਸਤਿਗੁਰੂ ਕਿਰਪਾ ਕਰਨ ਇਹ ਜੋ ਹੁਕਮਨਾਮੇ ਅੰਦਰ ਹਜ਼ੂਰ ਨੇ ਆਪਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ, ਆਪਾਂ ਇਹਦੇ ਧਾਰਨੀ ਹੋਈਏ। ਸੰਗਤ ਜੀ ਅਕਾਲ ਪੁਰਖ ਦੇ ਸਿਮਰਨ ਨਾਲ ਜੁੜੀਏ, ਬਾਣੀ ਪੜ੍ਹੀਏ ਤਾਂ ਹੀ ਤ੍ਰਿਪਤੀ ਮਨ ਨੂੰ ਪ੍ਰਾਪਤ ਹੋਵੇਗੀ, ਮਨ ਤਾਂ ਹੀ ਰੱਜੇਗਾ। ਆਓ ਲੜੀਵਾਰ ਪਾਵਨ ਸ਼ਬਦ ਦੀ ਵਿਚਾਰ ਸਰਵਣ ਕਰੀਏ ਜੀ। ਸੋਹੀ ਮਹੱਲਾ ਚੌਥਾ, ਰਾਗ ਸੋਹੀ ਵਿੱਚ ਚੌਥੇ ਪਾਤਸ਼ਾਹ ਜੀ ਕਥਨ ਕਰਦੇ ਹਨ। ਜਿੱਥੇ ਹਰ ਆਰਾਧਿਆ, ਜਿੱਥੇ ਹਰੀ ਪਰਮੇਸ਼ਰ ਨੂੰ ਯਾਦ ਕਰੀਏ, ਜਿੱਥੇ ਹਰ ਮਿੱਤ ਸਹਾਈ, ਉੱਥੇ ਹੀ ਹਰੀ ਪਰਮੇਸ਼ਰ ਮਿੱਤਰ ਬਣ ਕੇ ਸਹਾਇਤਾ ਕਰਦਾ ਹੈ। ਗੁਰ ਕਿਰਪਾ ਤੇ ਹਰ ਮਨ ਵਸੈ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਹਰੀ ਮਿੱਤਰ ਗੁਰੂ ਦੀ ਕਿਰਪਾ ਨਾਲ
मन विच वसदा है। होरत बिद लया न जाई, होर किसे भी तरीके नाल उस हरि मित्र नूं प्राप्त नहीं किया जा सकता। हर धन संचिया पाई, हे भाई हरी दा नाम रूपी जेड़ा धन है ना इनू एकत्र करिए, ये साडे लोग परलोक दे काम आउण वाला है। दुनियावी धन केवल दुनिया तक ही सीमित है। संगत जी जिवें आपां कई बार विचारदे आ ना कि हिंदुस्तान दा रुपया हिंदुस्तान विच ही चलदा है, वध तो वध तुसीं पाकिस्तान विच इहदे चार पैसे वध लै लोगे, होर किते नहीं। पर अमेरिका दा डालर तुसीं जिते भी लै जाओगे उत्थे चलदा है। इस तरह यह दुनियावी धन दुनिया तक ही है, अगे नहीं जांदा। पर परमेश्वर दा नाम इत्थे भी सहायता करदा है ते परलोक विच भी। इस करके हजूर कहिंदे भाई हरी दे नाम धन नूं एकत्र करिए। जे हालत पलत हर होए सखाई, हजूर कहंदे जे जेड़ा हरी दा नाम धन परमेश्वर लोक परलोक विच सखा मित्र बन जावे, क्योंकि उहदे नाल मित्रता ही पावांगे ते उह साडा मित्र बनेगा, मित्र दी तरह साड़ी सहायता करेगा। रहाओ सत संगति संग हर धन खटिया, बेनती की महाराज जेडे नाम धन दी आप जी ने गल कही है, ये किवें प्राप्त करिए, किवें खटिए, किवें कत्र करिए। ते हजूर कहंदे ने सत संगत नाल मिलके भाई हरी दा नाम धन कमाउणा करिए। होर था होर तो उपाय, सच्चे पातशाह जी कहंदे होर थावां तो होर जतन कीतिया, हर धन किता ना पाई। हरी परमेश्वर दा नाम रूपी धन भाई कितों भी प्राप्त नहीं हुंदा, किसे थां तो किसे उपा करके जतन करके नहीं। जेड़े सतसंगी ने ना जिन्हां कोले नाम धन है उन्हां दा संग करिए तां इह धन कमाया जावेगा। हर रतन कावा पारिया, हजूर कहंदे जेड़े हरी परमेश्वर दे नाम रूपी रतन दे व्यापारी हन, हर रतन धन विहाजे। संगत जी ओ हरी दा नाम रूपी धन रतन जेड़ा है इनू खरीद दे हन। कच्चा के व्यापारी, जेड़े कच दे व्यापारी ने, जेड़े केवल दुनियावी पदार्था तक ही सीमित हन। वाके हर धन लया न जाई, सच्चे पातशाह जी कहंदे वाह उन्हां तों कि किसे तों भी इह हरी दा नाम धन नहीं लिया जा सकदा। अथवा वाक हर धन लया न जाई, वाक दा अर्थ है गल्लां बातां, गल्लां बातां दे नाल ना हरी दा नाम धन प्राप्त नहीं किया जा सकता। संगत जी कमाई करनी पैंदी है, ते जिन्हां ने कमाई कीती है कई बार असीं उहनां नूं वेख वेख के सड़दे भी हां, एक वार दा संत बन गया है। सतगुरु जी कहंदे उहनां ने कमाई कीती है, एक तां गल्लां बातां नाल उन्हां तों हरी दा धन जिहड़ा ना इह प्राप्त नहीं कीता जांदा। हर धन रतन जवे हर मानक, सच्चे पातशाह जी कहंदे हरी दा धन जिहड़ा ना नाम धन इह भाई रतन है,
ਵਿਵੇਕ ਹੈ, ਜਵੇਹਰ ਗਿਆਨ ਹੈ, ਮਾਨਕ ਮੰਨਣ ਨਿਧਿਆਸਨ ਕਰਨਾ ਇਤਿਆਦਿਕ ਇਹ ਮਾਨਕ ਹੈ। ਜਿਵੇਂ ਜਵਾਹਰਾਤ ਹੈ, ਇਸੇ ਤਰ੍ਹਾਂ ਹਜ਼ੂਰ ਕਹਿੰਦੇ ਹਰੀ ਦਾ ਨਾਮ ਧਨ ਜਿਹੜਾ ਨਾ ਇਹ ਰਤਨ ਹੈ, ਇਹ ਜਵਾਹਰ ਹੈ, ਇਹ ਮਾਨਕ ਮੋਤੀਆਂ ਦੀ ਨਿਆਈ ਹੈ। ਹਰ ਧਨਾ ਨਾਲ ਅੰਮ੍ਰਿਤ ਵੇਲਾ ਵੱਟਾ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਹਰੀ ਦਾ ਜਿਹੜਾ ਨਾਮ ਧਨ ਹੈ ਨਾ, ਨਾਮ ਧਨ ਦੇ ਨਾਲ ਅੰਮ੍ਰਿਤ ਵੇਲੇ ਵੱਟਾ ਹੈ। ਵੱਟਾ ਦਾ ਅਰਥ ਹੈ ਵੱਤਰ, ਵੱਤਰ ਦਾ ਅਰਥ ਹੈ ਸਮਾਂ। ਸੰਗਤ ਜੀ, ਅੰਮ੍ਰਿਤ ਵੇਲਾ ਜਿਹੜਾ ਨਾ ਇਹ ਸਿਮਰਨ ਭਜਨ ਕਰਨ ਦਾ ਸਮਾਂ ਹੈ। ਹਰ ਧਨੇ ਨਾਲ ਅੰਮ੍ਰਿਤ ਵੇਲਾ ਵੱਤਾ, ਹਰੀ ਦੇ ਨਾਮ ਰੂਪੀ ਧਨ ਨਾਲ ਅੰਮ੍ਰਿਤ ਵੇਲੇ ਦੇ ਸਮਾਂ। ਹਰ ਭਗਤੀ ਹਰ ਲਿਵਲਾਈ। ਪਰਮੇਸ਼ਰ ਦੇ ਪਿਆਰਿਆਂ ਨੇ ਹਰੀ ਦੀ ਭਗਤੀ ਵਿੱਚ ਹਰੀ ਨਾਲ ਆਪਣੀ ਬਿਰਤੀ ਜੋੜੀ ਹੈ। ਅੰਮ੍ਰਿਤ ਵੇਲੇ ਉੱਠਦੇ ਨੇ, ਇਸ਼ਨਾਨ ਪਾਣੀ ਕਰਕੇ ਸੰਗਤ ਜੀ ਸਿਮਰਨ ਵਿੱਚ ਜੁੜ ਜਾਂਦੇ ਹਨ, ਪ੍ਰਭੂ ਨਾਲ ਆਪਣੀ ਬਿਰਤੀ ਜੋੜ ਲੈਂਦੇ ਨੇ। ਜਿਵੇਂ ਇਤਿਹਾਸ ਅੰਦਰ ਜ਼ਿਕਰ ਆਉਂਦਾ, ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਅੰਮ੍ਰਿਤ ਵੇਲੇ ਉੱਠ ਕੇ ਤੇ ਸਮਾਧੀ ਸਥਿਤ ਹੁੰਦੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦੀ ਕਤਾਰ ਹਜ਼ੂਰ ਦੇ ਦਰਵਾਜ਼ੇ ਤੇ ਲੱਗ ਜਾਂਦੀ ਹੈ। ਹਰੇਕ ਦੇ ਮਨ ਅੰਦਰ ਚਾਅ ਹੁੰਦਾ ਕਿ ਸਤਿਗੁਰੂ ਜਦੋਂ ਸਮਾਧੀ ਤੋਂ ਉਥਾਨ ਹੋਣ, ਉੱਠਣ ਤੇ ਪਹਿਲਾਂ ਨਿਗਾਹ ਹਜ਼ੂਰ ਦੀ ਮੇਰੇ ਤੇ ਪਵੇ, ਕਿਉਂਕਿ ਜਦੋਂ ਗੁਰੂ ਅੰਗਦ ਸਾਹਿਬ ਜੀ ਦੀ ਜਿਹਦੇ ਤੇ ਨਿਗਾਹ ਪੈਂਦੀ ਸੀ ਨਾ, ਪਾਪਾਂ ਦੇ ਖਾਨੇ ਉਖਾੜੀ ਜਾਂਦੀ ਸੀ। ਸੰਗਤ ਜੀ, ਭੱਟਾਂ ਨੇ ਸਵਈਆਂ ਵਿੱਚ ਇਹਦਾ ਜ਼ਿਕਰ ਕੀਤਾ। ਤੋ ਸਤਿਗੁਰੂ ਜੀ ਕਹਿੰਦੇ ਨੇ ਅੰਮ੍ਰਿਤ ਵੇਲਾ ਇਹ ਪ੍ਰਭੂ ਦੇ ਨਾਲ ਆਪਣੀ ਲਿਵ ਲਾਉਣ ਦਾ, ਬਿਰਤੀ ਜੋੜਨ ਦਾ ਸਮਾਂ ਹੈ, ਵੱਤਰ ਹੈ। ਸੰਗਤ ਜੀ, ਜਿਵੇਂ ਜ਼ਿਮੀਂਦਾਰ ਜ਼ਮੀਨ ਦੀ ਸਿੰਚਾਈ ਕਰਦਾ ਨਾ, ਪਾਣੀ ਦਿੰਦਾ, ਜਦੋਂ ਉਹ ਜ਼ਮੀਨ ਵੱਤਰ ਆਉਂਦੀ ਹੈ ਨਾ, ਫਿਰ ਉਹਨੂੰ ਉਗਾਉਂਦਾ ਹੈ, ਵਾਹ ਕੇ ਫਿਰ ਉਹਦੇ ਵਿੱਚ ਬੀਜ ਬੀਜਦਾ, ਫਿਰ ਉਹਦੇ ਵਿੱਚੋਂ ਮਣਾ ਮੂਹੀ ਫਸਲ ਪ੍ਰਾਪਤ ਕਰਦਾ। ਪਰ ਜੇ ਕਿਤੇ ਉਹ ਜ਼ਮੀਨ ਵੱਤਰ ਤੋਂ ਚੜ ਜਾਵੇ ਤੇ ਫਿਰ ਉਹਦੇ ਵਿੱਚ ਇੱਕ ਵੀ ਦਾਣਾ ਨਹੀਂ ਉੱਗਦਾ। ਪਹਿਲੀ ਤੇ ਗੱਲ, ਜਦੋਂ ਵੱਤਰ ਤੋਂ ਚੜ ਜਾਵੇ ਨਾ ਜੀ, ਉਹ ਵਗਦੀ ਹੀ ਨਹੀਂ, ਉਹਦੇ ਵਿੱਚ ਹਲ ਨਹੀਂ ਫਿਰਦਾ, ਸੁੱਕ ਜਾਂਦੀ ਹੈ। ਇਸੇ ਤਰ੍ਹਾਂ ਸੰਗਤ ਜੀ, ਅੰਮ੍ਰਿਤ ਵੇਲਾ ਜਿਹੜਾ ਨਾ ਇਹ ਨਾਮ ਬੀਜਣ ਦਾ ਵੱਤਰ ਹੈ, ਸਮਾਂ ਹੈ। ਹੁਣ ਵੱਤਾ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਇਹ ਮਨੁੱਖਾ ਦੇਹੀ, ਮਨੁੱਖਾ ਜਨਮ ਇਹ ਨਾਮ ਬੀਜਣ ਦਾ ਵੱਤਰ ਹੈ, ਸਮਾਂ ਹੈ। ਤੇ ਜੇ ਅਸੀਂ ਇਸ ਮਨੁੱਖਾ ਦੇਹੀ ਕਰਕੇ ਨਾਮ ਨਾ ਜਪਿਆ, ਸਿਮਰਨ ਭਜਨ ਨਾ ਕੀਤਾ, ਤੇ ਫਿਰ ਅੱਗੇ ਸਾਨੂੰ ਪ੍ਰਾਪਤ ਕੀ ਹੋਵੇਗਾ ਜੀ? ਫਿਰ ਅਸੀਂ ਬੋਲ ਦੀ ਆਸ ਕਿੱਥੋਂ ਰੱਖਾਂਗੇ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਪਰਮੇਸ਼ਰ ਦੇ ਪਿਆਰਿਆਂ ਨੇ ਅੰਮ੍ਰਿਤ ਵੇਲੇ ਦੇ ਸਮੇਂ ਪ੍ਰਭੂ ਨਾਲ ਆਪਣੀ ਲਿਵ ਜੋੜੀ ਹੈ, ਭਗਤੀ ਕਰਦੇ ਹਨ। ਹਰ ਧਨ ਅੰਮ੍ਰਿਤ ਵੇਲਾ ਵੱਟਾ ਕਾ ਬੀਜਿਆ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦੇ ਸਮੇਂ ਹਰੀ ਦਾ ਨਾਮ ਧਨ ਬੀਜਿਆ, ਭਗਤ ਖਾਏ ਖਰਚ ਰਹੇ। ਸੰਗਤ ਜੀ, ਉਹ ਭਗਤ ਖਾਂਦੇ ਨੇ ਤੇ ਖਾਏ ਰਹੇ, ਖਰਚਦੇ ਰਹਿੰਦੇ ਨੇ, ਆਪ ਜਪਦੇ ਨੇ, ਹੋਰਨਾਂ ਨੂੰ ਵੀ ਜਪਾਉਂਦੇ ਨੇ, ਆਪ
ਸਿਮਰਨ ਕਰਦੇ ਨੇ, ਹੋਰਨਾਂ ਨੂੰ ਵੀ ਪ੍ਰੇਰਨਾ ਕਰਦੇ ਨੇ, ਭਾਈ ਤੁਸੀਂ ਵੀ ਸਿਮਰਨ ਕਰਿਆ ਕਰੋ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਹਰੀ ਦਾ ਨਾਮ ਧਨ ਬੀਜਿਆ। ਉਹਨਾਂ ਦੇ ਕੋਲ ਮਣਾ ਮੂਹੀ ਭੰਡਾਰੇ ਭਰੇ ਹੋਏ ਨੇ ਭਗਤੀ ਦੇ, ਸਿਮਰਨ ਭਜਨ ਦੇ। ਭਾਵੇਂ ਬਾਹਰੋਂ ਵੇਖਣ ਨੂੰ ਉਹ ਗੁੱਦੜ ਨੇ, ਬਾਹਰੋਂ ਵੇਖਣ ਨੂੰ ਸਾਨੂੰ ਇਹੋ ਜਾਪਣਗੇ ਕਿ ਇਹਦੇ ਲੀੜੇ ਪਾਟੇ ਹੋਏ ਨੇ, ਕਿੱਡਾ ਇਹ ਮਾੜਾ ਬੰਦਾ ਵਾ। ਕਈ ਬੰਦੇ ਤਾਂ ਨਫ਼ਰਤ ਵੀ ਕਰਨਗੇ ਉਹਦੇ ਤੋਂ ਵੀ ਇਹ ਕਿੱਥੋਂ ਆ ਗਿਆ, ਪਰ ਸੱਚੇ ਪਾਤਸ਼ਾਹ ਵੀ ਕਹਿੰਦੇ ਉਹਦੇ ਅੰਦਰ ਭਗਤੀ ਦੇ ਭੰਡਾਰੇ ਭਰੇ ਹੋਏ ਨੇ, ਸਿਮਰਨ ਭਜਨ ਦੇ ਭੰਡਾਰੇ ਭਰੇ ਹੋਏ ਨੇ, ਤੇ ਉਹ ਆਪ ਵੀ ਖਰਚਦਾ ਹੈ, ਖਾਂਦਾ ਹੈ, ਤੇ ਹੋਰਨਾਂ ਨੂੰ ਵੀ ਭਾਈ ਖਰਚਦਾ ਹੈ, ਨਾਮ ਜਪਾਉਂਦਾ ਹੈ। ਖੁੱਟਾ ਨਾਹੀ, ਪਰ ਹਜ਼ੂਰ ਕਹਿੰਦੇ ਇਹ ਜਿਹੜਾ ਹਰੀ ਦਾ ਨਾਮ ਧਨ ਅੰਮ੍ਰਿਤ ਵੇਲੇ ਦਾ ਬੀਜਿਆ ਹੋਇਆ ਨਾ ਜੀ, ਇਹ ਮੁੱਕਦਾ ਨਹੀਂ, ਇਹਦੇ ਵਿੱਚ ਘਾਟ ਨਹੀਂ ਆਉਂਦੀ। ਹਲਤ ਪਲਤ ਹਰ ਧਨੈ ਕੀ, ਸੱਚੇ ਪਾਤਸ਼ਾਹ ਜੀ ਕਹਿੰਦੇ ਲੋਕ ਪਰਲੋਕ ਵਿੱਚ ਹਰੀ ਦੇ ਨਾਮ ਧਨ ਕਰਕੇ ਭਗਤਾਂ ਕੋ ਮਿਲੀ ਵਡਿਆਈ, ਭਗਤਾਂ ਨੂੰ ਨਾਮ ਧਨ ਕਰਕੇ ਹੀ ਵਡਿਆਈ ਪ੍ਰਾਪਤ ਹੋਈ ਹੈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸੱਚਾ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਹਰੀ ਦਾ ਨਾਮ ਧਨ ਜਿਹੜਾ ਨਾ ਇਹ ਡਰ ਤੋਂ ਰਹਿਤ ਹੈ, ਇਹਨੂੰ ਕੋਈ ਡਰ ਨਹੀਂ ਸੰਗਤ ਜੀ, ਕਿਸੇ ਪ੍ਰਕਾਰ ਦਾ ਵੀ ਕੋਈ ਡਰ ਨਹੀਂ, ਤੇ ਸਦੀਵ ਕਾਲ ਇਹ ਰਹਿਣ ਵਾਲਾ ਹੈ। ਇਹ ਹਰ ਧਨ ਅਗਨੀ ਤਸਕਰ ਪਾਣੀ ਹੈ ਜਮ ਦੂਤਾ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਹੈ ਸੱਚਾ ਨਾਮ ਧਨ, ਇਹਨੂੰ ਕੋਈ ਖਤਰਾ ਨਹੀਂ। ਹਰੀ ਦੇ ਨਾਮ ਧਨ ਨੂੰ ਨਾ ਤਾਂ ਅੱਗ ਸਾੜ ਸਕਦੀ ਹੈ, ਨਾ ਚੋਰ ਚੁਰਾ ਸਕਦਾ ਹੈ, ਨਾ ਪਾਣੀ ਰੋੜ ਸਕਦਾ ਹੈ, ਨਾ ਹੀ ਸੰਗਤ ਜੀ ਜਮਦੂਤ ਇਸ ਨੂੰ ਕਿਸੇ ਪ੍ਰਕਾਰ ਦਾ ਕੋਈ ਡੰਨ ਆਦਿਕ ਲਾ ਸਕਦੇ ਹਨ। ਸਕਾ ਗਵਾਇਆ ਨਾ ਜਾਈ, ਇਹਨਾਂ ਚੌਹਾਂ ਦੇ ਵਿੱਚੋਂ ਅੱਗ, ਚੋਰ, ਪਾਣੀ ਤੇ ਜਮਦੂਤ, ਇਹਨਾਂ ਚੌਹਾਂ ਦੇ ਵਿੱਚੋਂ ਕਿਸੇ ਦਾ ਗਵਾਇਆ ਵੀ ਇਹ ਧਨ ਗਵਾਚਦਾ ਨਹੀਂ। ਹਰ ਧਨ ਕੋ ਉਚੱਕਾ ਨੇੜ ਨਾ ਆਵਈ, ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਹਰੀ ਨਾਮ ਧਨ ਨੂੰ ਚੁੱਕਣ ਵਾਲਾ ਜਿਹੜਾ ਚੋਰ ਚੱਕਾ ਹੈ ਨਾ, ਉਹ ਵੀ ਇਹਦੇ ਨੇੜੇ ਨਹੀਂ ਆਉਂਦਾ। ਜਮ ਜਾਗਾਤੀ ਡੰਡ ਨਾ ਲਗਾਈ, ਜਿਹੜੇ ਜਮਦੂਤ ਮਸੂਲੀਏ ਨੇ ਨਾ, ਉਹ ਵੀ ਇਹਨੂੰ ਡੰਡ ਆਦਿਕ ਨਹੀਂ ਲਾ ਸਕਦੇ। ਸਕਦੀ ਪਾਪ ਕਰਕੇ ਵਿਖਿਆ ਧਨ ਸੰਚਿਆ, ਦੁਨਿਆਵੀ ਧਨ ਨੂੰ ਟੈਕਸ ਲੱਗ ਜਾਂਦਾ ਸੰਗਤ ਜੀ, ਪਰ ਹਜ਼ੂਰ ਕਹਿੰਦੇ ਇਹ ਜਿਹੜਾ ਨਾਮ ਧਨ ਹੈ ਨਾ, ਇਹਨੂੰ ਜਮਦੂਤ ਟੈਕਸ ਨਹੀਂ ਲਾ ਸਕਦੇ, ਇਹਨੂੰ ਟੈਕਸ ਨਹੀਂ ਲੱਗਦਾ। ਦੁਨਿਆਵੀ ਧਨ ਫੜਿਆ ਜਾਂਦਾ ਵੀ ਇਹਨਾਂ ਧਨ ਤੂੰ ਕਿੱਥੋਂ ਜੋੜਿਆ, ਇਹ ਕਿੱਥੋਂ ਆਇਆ, ਇਹਨਾਂ ਇਹਨੂੰ ਟੈਕਸ ਪੈਂਦਾ। ਪਰ ਹਜ਼ੂਰ ਕਹਿੰਦੇ ਦੁਨਿਆਵੀ ਇਹ ਜਿਹੜਾ ਨਾਮ ਧਨ ਹੈ ਨਾ, ਇਹਨੂੰ ਜਮਦੂਤ ਜਿਹੜੇ ਮਸੂਲੀਏ ਨੇ ਨਾ, ਟੈਕਸ ਲਾਉਣ ਵਾਲੇ, ਉਹ ਟੈਕਸ ਨਹੀਂ ਲਾ ਸਕਦੇ। ਤਿੰਨਾ ਇੱਕ ਵੇਖ ਨਾਲ ਨਾ ਜਾਈ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਸਾਕਤ ਪੁਰਖਾਂ ਨੇ ਇਹ ਬਿਆਵ ਕੀ ਜਿਹੜਾ ਧਨ ਹੈ ਨਾ ਇਹ ਇਕੱਠਾ ਕੀਤਾ ਹੈ, ਪਰ ਜਦੋਂ ਅੰਤ ਸਮਾਂ ਆਉਂਦਾ ਉਹਨਾਂ ਦੇ ਨਾਲ ਇੱਕ ਕਦਮ ਵੀ ਨਾਲ ਨਹੀਂ ਜਾਂਦਾ। ਹਲਤਾ ਵਿੱਚ ਸਾਕਤ ਦੋਹੇਲੇ ਭਏ, ਸੰਗਤ ਜੀ ਇਸ ਲੋਕ ਵਿੱਚ ਉਹ ਜਿਹੜੇ ਸਾਕਤ ਪੁਰਸ਼ ਹੈ ਜਿਨ੍ਹਾਂ ਨੇ ਇਹ ਦੁਨਿਆਵੀ ਧਨ ਇਕੱਠਾ ਕੀਤਾ ਉਹ ਦੁਖੀ ਹੋਏ, ਹੱਥ ਹੋ ਛੁੜਕ ਗਿਆ, ਕਿਉਂਕਿ ਇਹ ਜਿਹੜਾ ਧਨ ਸੀ ਨਾ ਦੁਨਿਆਵੀ ਇਹ ਹੱਥੋਂ ਨਿਕਲ ਗਿਆ, ਚੋਰ ਲੈ ਗਏ, ਪਾਣੀ ਰੋੜ ਕੇ ਲੈ ਗਿਆ, ਅੱਗ ਨੇ ਸਾੜ ਕੱਤਿਆ, ਜਾਂ ਪਰਿਵਾਰ ਦੇ ਜੀਆਂ ਨੇ ਇੱਧਰ ਉੱਧਰ ਕਰ ਲਿਆ ਤੇ ਉਹ ਦੁਖੀ ਹੋਇਆ। ਅੱਗੇ ਪਲਤ ਸਾਕਤ, ਅੱਗੇ ਪਰਲੋਕ ਵਿੱਚ ਕਹਿੰਦੇ ਸਾਕਤ ਪੁਰਸ਼ ਨੇ ਹਰ ਦਰਗਾਹ ਢੋਈ ਨਾ ਪਾਈ, ਵਾਹਿਗੁਰੂ ਦੇ ਦਰਗਾਹ ਵਿੱਚ ਵੀ ਇਹਨੂੰ ਸੰਗਤ ਜੀ ਥਾਂ ਨਾ ਪ੍ਰਾਪਤ ਹੋਈ। ਇਸ ਹਰ ਧਨ ਕਾ ਸਾਹੋ ਹਰ ਆਪ ਹੈ ਸੰਤੋ, ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਸੰਤੋ ਇਸ
हर नाम धन दा मालक परमेश्वर आप है। जिसन दे सो हर धन लद जलाई, जिन्हां ते कृपा करके जिन्हां नूं नाम धन दिंदा है ना, ओह भाई नाम धन दीआं खेपां लद के चलदे हन। इस हर धन का टोटा कदे न आवई, हजूर कहंदे इस हरी दे नाम धन दा कदे टोटा नहीं आउंदा, टोट नहीं आउंदी, घाट नहीं पैंदी। जन नानक कहो गुर सोजी पाई, धन गुरु रामदास पातशाह जी कहंदे ने भाई गुरु अमरदास सच्चे पातशाह जी ने ए सानू सोजी बख्शिश कीती है, असी ए गुरु अमरदास जी तो सोजी प्राप्त कीती है कि ए धन जेड़ा ना एदा कदे वास्ते भी घाटा नहीं पैंदा, ए वाधा ही वाधा है, जिन्ना सिमरन भजन करिए वाधा ही वाधा है। सो ए सतगुरां ने पावन विचार लड़ीवार कथा दे विच आपां नूं बख्शिश कीते ने, सतगुरु कृपा करन होईआं भुल्लां दी खिमा करनी जी। सतगुरु गुरु ग्रंथ साहिब जी दा आप समुचियां सिख संगतां दा बहुत बहुत धन्नवाद है। सतगुरु कृपा करन नाम धन वद तो वद इकट्ठा करिए जी। इस हर धन का साहो हर आप है संत हो, जिसन दे सो हर धन लद चलाई। इस हर धन का टोटा कदे न आवई, जान नानक कहो गुर सोजी पाई। वाहिगुरु जी का खालसा, वाहिगुरु जी की फतेह।